ਲੋ ਵੀ ਚੋਬਰੋ ਚੈੱਕ ਕਰੋ ਜੀ। ਅੱਜ ਆਇਆ ਆਪਣੇ ਕੋਲ ਡੈਲ ਦਾ ਲੈਪਟਾਪ ਜੀ, ਇਸਪ੍ਰੋਨ ਮਾਡਲ AMD Radeon A6। ਇਹਦੇ ਵਿੱਚ ਕੀ ਆਪਾਂ ਪਾਉਣ ਲੱਗੇ ਹੈਗੇ ਆ ਜੀ SSD EVM ਦੀ NVMe ਟੈਕਨੋਲੋਜੀ 256 GB SSD ਪਾ ਕੇ ਵਿੰਡੋ 10 ਕਰਨੀ ਹੈ ਜੀ। ਆਹ ਲੱਗੀ ਹੈ ਜੀ ਇਹਦੀ ਸਲੋਟ, ਇਹਦੇ ਵਿੱਚ ਲੱਗੇਗੀ SSD NVMe ਟੈਕਨੋਲੋਜੀ ਦੀ। ਅਤੇ ਹੋਰ ਇੱਦਾਂ ਦੀਆਂ ਇੰਟਰਸਟਿੰਗ ਵੀਡੀਓ ਦੇਖਣ ਲਈ ਭਰਾ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਸਪੋਰਟ ਕਰੋ ਭਰਾ ਨੂੰ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।